What is mental health? ਇੱਥੋਂ ਸਟਾਰਟ ਕਰਦੇ ਹਾਂ। ਜੋ ਅਸੀਂ ਗੱਲ ਪਹਿਲਾਂ ਕਰਕੇ ਹਟੇ ਆ, that mental health isn't, World Health Organization ਨੇ ਲਿਖਿਆ ਕਿ mental health is not the absence of health. mental health ਉਹ ਨਹੀਂ ਹੈ ਕਿ ਜਦੋਂ ਸਾਨੂੰ ਬਿਮਾਰੀ ਲੱਗ ਜਾਂਦੀ ਤਾਂ ਫਿਰ ਆਪਾਂ ਕਹੀਏ ਕਿ ਹਾਂ ਸਾਨੂੰ mental health ਹੈਗੀ ਆ। No, mental health is our everyday, ਆਪਾਂ ਸੋਚਦੇ ਕਿੱਦਾਂ ਆ, ਸਾਡੇ ਫੀਲਿੰਗਸ ਕਿੱਦਾਂ ਦੇ ਆ, ਕਿ ਜਿਹੜੀ ਸਾਡੀ ਸੋਚ ਆ, ਸਾਡੀ ਫੀਲਿੰਗਸ ਆ, ਸਾਡੇ ਐਕਸ਼ਨ ਆ, ਸਾਡੇ ਵੈਲਿਊ ਦੇ ਨਾਲ ਮੈਚ ਕਰ ਰਹੀ ਆ ਜਾਂ ਨਹੀਂ ਕਰ ਰਹੀ, ਸਾਡੇ ਅੰਦਰੋਂ ਸਟ੍ਰੈਸ ਲੈਵਲਸ ਕਿੱਦਾਂ, ਉਹਦਾ ਕੀ ਅਸਰ ਸਾਡੇ ਡੇ ਟੂ ਡੇ ਚੀਜ਼ਾਂ 'ਤੇ। ਮੈਂਟਲ ਹੈਲਥ ਇਜ਼ ਜਸਟ ਹੈਲਥ। ਤੁਹਾਡੀ ਲੱਤਾਂ ਬਾਹਾਂ ਚੱਲ ਰਹੀਆਂ, ਤੁਹਾਡਾ ਸਾਹ ਚੱਲ ਰਿਹਾ, ਇਹ ਸਾਰੇ ਸਿਸਟਮਸ ਆ ਸਰੀਰ ਦੇ, ਮਸਲ ਚੱਲ ਰਹੇ ਆ, ਸਾਹ ਚੱਲ ਰਿਹਾ ਆ, ਹਾਰਟ ਇਜ਼ ਬੀਟਿੰਗ, ਮੈਂਟਲ ਹੈਲਥ ਵੀ ਤੁਹਾਡੇ ਅੰਦਰ ਚੱਲ ਰਹੀ ਆ। ਇਟਸ ਨਾਟ ਕਿ ਜਦੋਂ ਤੁਹਾਨੂੰ ਡਿਪਰੈਸ਼ਨ ਹੋ ਜਾਂਦੀ ਤਾਂ ਹੁਣ ਮੈਨੂੰ ਮੈਂਟਲ ਹੈਲਥ ਆ। ਨੋ, ਉਹ ਬਸ ਚੱਲੀ ਜਾਂਦੀ ਜਿੱਦਾਂ ਤੁਸੀਂ ਸਾਹ ਲੈਂਦੇ ਆ। ਔਰ ਮੈਂਟਲ ਹੈਲਥ ਉਹ ਸਾਹ ਦੇ ਨਾਲ ਕਨੈਕਟਡ ਆ। ਦੈਟਸ ਵਾਟ ਮੈਂਟਲ ਹੈਲਥ ਇਜ਼। ਰਿਸ਼ਤਿਆਂ 'ਤੇ ਫਿਰ ਅਸਰ ਉਹਦਾ ਹੋਊਗਾ। ਕੰਮ ਅਸੀਂ ਕਿੱਦਾਂ ਕਰਦੇ, ਸੁਖਾਲਾ ਕਰਦੇ ਜਾਂ ਔਖਾ ਹੋ ਕੇ ਕਰਦੇ ਹਾਂ। ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ, ਕੀ ਸਾਨੂੰ ਅੰਦਰੋਂ ਜਿੱਦਾਂ ਖਿੱਚ ਪੈਂਦੀ ਕਿ ਅਸੀਂ ਕਰੀਏ ਗੱਲ, ਜਾਂ ਚੁੱਪ ਹੁੰਦੇ ਅੰਦਰੋਂ, ਬੰਦ ਹੁੰਦੇ ਅੰਦਰ, ਆਲ ਦੋਜ਼ ਥਿੰਗਸ, ਸਾਰੀਆਂ ਚੀਜ਼ਾਂ ਸਾਡੇ ਮੈਂਟਲ ਹੈਲਥ 'ਚ ਆਉਂਦੀਆਂ। ਜਦੋਂ ਮਰਦਾਂ ਦੀ ਮੈਂਟਲ ਹੈਲਥ ਦੀ ਗੱਲ ਕਰਦੇ ਹਾਂ, ਹਾਂਜੀ, ਕੀ ਨਿਕਲਦਾ ਇਹਦੇ ਵਿੱਚੋਂ? ਕਿਉਂ ਵਾਈ ਮੈਨ ਆਰ ਅਨਕੰਫਰਟੇਬਲ, ਆਈ ਵੁੱਡ ਸੇ? ਕਿਉਂ ਕੰਫਰਟੇਬਲੀ ਗੱਲ ਨਹੀਂ ਕਰ ਸਕਦੇ ਆਪਣੀ ਮੈਂਟਲ ਹੈਲਥ ਦੀ? ਜੇ ਤੁਸੀਂ ਕਿਸੇ ਮੈਨ ਨਾਲ ਗੱਲ ਕਰਦੇ ਹੋ ਵੀ ਭਾਈ ਤੂੰ ਕਿੱਦਾਂ ਮਹਿਸੂਸ ਕਰ ਰਿਹਾ, ਹਾਂਜੀ, ਉਹਦਾ ਜਵਾਬ ਨਹੀਂ ਆਉਂਦਾ, ਉਹਦਾ ਜਵਾਬ ਮਿਲਦਾ ਨਹੀਂ, ਹੈ ਨਾ? ਤੁਸੀਂ ਟਰਾਈ ਵੀ ਕਰ ਲਓ, ਜੇ ਤੁਸੀਂ ਈਵਨ ਇਫ ਯੂ ਟਰਾਈ ਸਿਟਿੰਗ ਵਿਦ ਸਮਬਡੀ ਐਂਡ ਟਾਕਿੰਗ, ਹੈਵਿੰਗ ਦੈਟ ਕਨਵਰਸੇਸ਼ਨ, ਹਾਊ ਆਰ ਯੂ ਫੀਲਿੰਗ, ਯੂ ਵਿਲ ਗੈਟ ਐਨ ਆਂਸਰ ਲਾਈਕ ਆਈ ਐਮ ਫਾਈਨ, ਆਈ ਐਮ ਗੁੱਡ, ਮੈਨੂੰ ਕੀ ਹੋਇਆ, ਮੈਨੂੰ ਤਾਂ ਕੁਛ ਨਹੀਂ ਹੋਇਆ, ਰਾਈਟ? ਵਾਈ ਆਰ ਯੂ ਆਸਕਿੰਗ ਮੀ ਦੈਟ ਕੁਐਸਚਨ, ਹੈ ਨਾ? ਕਈ ਵਾਰੀ ਅੱਗੋਂ ਐਗਰੈਸਿਵ ਵੀ ਹੋ ਜਾਂਦੇ ਆ, ਮੇਰੇ ਤੋਂ ਆ ਸਵਾਲ ਕਿਉਂ ਪੁੱਛਿਆ, ਕੀ ਤੁਕ ਬਣਦੀ ਆ ਮੇਰੇ ਤੋਂ ਇਹ ਸਵਾਲ ਪੁੱਛਣ ਦੀ, ਵਾਟ ਡੂ ਯੂ ਮੀਨ? ਲਾਈਕ ਇਹ ਵੀ ਤੁਹਾਨੂੰ ਕਈ ਵਾਰੀ ਕੁਐਸਚਨ ਕੀਤਾ ਜਾਂਦਾ ਵੀ ਡਿਫੈਂਸਿਵਨੈਸ, ਹੈ ਨਾ, ਵੀ ਡੂ ਯੂ ਮੀਨ ਕਿ ਮੇਰੀ ਮੈਂਟਲ ਹੈਲਥ ਸਫਰ ਕਰ ਰਹੀ ਹੈ ਤਾਂ ਤੂੰ ਮੈਨੂੰ ਪੁੱਛ ਰਿਹਾ ਜਾਂ ਪੁੱਛ ਰਹੀ ਹੈ? ਸੋ ਵਾਟ ਹੈਪਨਸ, ਲੈਟਸ ਟਾਕ ਅਬਾਊਟ ਮੈਨ ਐਂਡ ਮੈਂਟਲ ਹੈਲਥ। ਲੈਟਸ ਗੋ ਬੈਕ ਟੂ ਕੁਐਸਚਨ 1। ਜਦੋਂ ਆਪਾਂ ਮੈਂਟਲ ਹੈਲਥ ਬਾਰੇ ਗੱਲ ਕਰਦੇ, ਵਾਟ ਇਜ਼ ਇਟ, ਹੈ ਨਾ? ਸਪੈਸ਼ਲੀ ਸਾਡੇ ਕਲਚਰ ਦੇ ਵਿੱਚ, ਔਰ ਜਸਟ ਲੈਂਗੁਏਜ ਪੰਜਾਬੀ 'ਚ ਦੇਖ ਲਓ, ਮੈਂਟਲ ਇਜ਼ ਟਰਾਂਸਲੇਟਡ ਟੂ ਪਾਗਲ। ਰਾਈਟ ਅਵੇ ਜਦੋਂ ਆਪਾਂ ਆਪਣੀ ਮੈਂਟਲ ਹੈਲਥ ਬਾਰੇ ਗੱਲ ਕਰਨੀ ਹੈ, ਪੀਪਲ ਅਸੂਮ, ਸਾਡਾ ਅਸੰਪਸ਼ਨ ਹੈਗਾ ਕਲਚਰ ਦੇ ਵਿੱਚ ਕਿ ਜੇ ਕੋਈ ਆਪਣੀ ਮਾਨਸਿਕ ਸਿਹਤ ਬਾਰੇ ਗੱਲ ਕਰ ਰਿਹਾ, ਇਹਦਾ ਤਾਂ ਮਤਲਬ ਕਿ ਕੋਈ ਪ੍ਰੋਬਲਮ ਹੈਗੀ ਆ ਜਾਂ ਉਹ ਪਾਗਲ ਆ। ਕੌਣ ਗੱਲ ਕਰਨਾ ਮੰਗਦਾ ਫਿਰ? ਆਈ ਰਿਮੈਂਬਰ ਜਸਪ੍ਰੀਤ, ਮੈਂ ਕੰਮ ਕਰਦੀ ਸੀ ਕਾਲਜ ਦੇ ਵਿੱਚ, ਇੰਟਰਨੈਸ਼ਨਲ ਕਾਲਜ, ਅਤੇ ਉੱਥੇ ਸਟੂਡੈਂਟ ਸਾਡੇ ਬਹੁਤ ਸੀ ਪੰਜਾਬੀ ਬੋਲਣ ਵਾਲੇ। ਤਾਂ ਮੇਰਾ ਜਿਹੜਾ ਕਾਉਂਸਲਿੰਗ ਵਾਲਾ ਰੂਮ ਸੀ ਉਹਦੇ ਨਾਲ ਹੀ ਕਲਾਸਰੂਮ ਸੀਗੀ, ਸੋ ਲੰਘ ਕੇ ਜਾਣਾ ਪੈਂਦਾ ਸੀ ਕਲਾਸਰੂਮ ਨੂੰ। ਤਾਂ ਜਿੰਨੇ ਮੋਸਟਲੀ ਮੁੰਡਿਆਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਕੁੜੀਆਂ ਤਾਂ ਕਹਿੰਦੀ ਸੀ ਚਲ ਹੋ, ਵੀ ਆਰ ਗੋਇੰ ਟੂ ਕਮ ਟਾਕ ਟੂ ਯੂ। ਪਰ ਮੁੰਡਿਆਂ ਨੂੰ ਡਰ ਲੱਗਦਾ ਸੀ ਕਿ ਜੇ ਅਸੀਂ ਇਸ ਰੂਮ ਦੇ ਵਿੱਚ ਵੜੂੰਗੇ, ਬਾਹਰ ਜਾ ਕੇ ਸਾਡਾ ਉਹਨਾਂ ਨੇ ਫਨ ਬਣਾਉਣਾ ਕਿ ਤੂੰ ਪਾਗਲ ਆ ਤਾਂ ਗਿਆ ਅੰਦਰ। ਬਟ ਦੈਟਸ ਨਾਟ ਦ ਕੇਸ, ਰਾਈਟ? ਸੋ ਇੱਕ ਤਾਂ ਹੈ ਕਿ ਫਰਸਟ ਐਂਡ ਫੋਰਮੋਸਟ ਸਾਨੂੰ ਜਿਹੜੀ ਮੈਂਟਲ ਹੈਲਥ ਹੈ ਉਹਦੇ ਬਾਰੇ ਸਮਝ ਹੀ ਨਹੀਂ ਹੈ। ਅਸੀਂ ਉਹਨੂੰ ਬਿਮਾਰੀ ਬਣਾ ਕੇ ਬੈਠੇ ਆ, ਐਂਡ ਇਟਸ ਨਾਟ ਇਲਨੈਸ, ਇਟਸ ਨਾਟ ਐਨ ਇਲਨੈਸ। ਐਂਡ ਈਵਨ ਹੁਣ ਜਦੋਂ ਤੁਸੀਂ ਕਹਿ ਰਹੇ ਸੀਗੇ, ਵਨ ਆਈ ਆਸਕ ਅ ਗਾਏ, ਜਦ ਮੈਂ ਕੋਈ ਬੰਦੇ ਨੂੰ ਪੁੱਛਦੀ ਹਾਂ ਕਿ ਤੁਸੀਂ ਇਹ 'ਚ ਕੀ ਮਹਿਸੂਸ ਕਰ ਰਹੇ ਆ, ਇਟਸ ਇੰਟਰਸਟਿੰਗ, ਮੈਂ ਇਹ ਕੰਮ ਵੀ ਕਰਦੀ ਹਾਂ, ਪਰ ਆਈ ਫੈਲਟ ਅਨਕੰਫਰਟੇਬਲ। ਓਕੇ, ਆਈ ਫੈਲਟ ਅਨਕੰਫਰਟੇਬਲ ਕਰਕੇ ਇਹੀ ਕੁਐਸਚਨ ਜੇ ਤੁਸੀਂ ਕਹਿੰਦੇ ਆਈ ਵਾਜ਼ ਆਸਕਿੰਗ ਅ ਲੇਡੀ, ਇਟ ਫੀਲਸ ਮੋਰ ਕੰਫਰਟੇਬਲ। ਆਸਕਿੰਗ ਅ ਗਾਏ ਆਲਮੋਸਟ ਰਾਈਟ ਅਵੇ ਸਾਡੇ ਆਪਣੇ ਆਪ 'ਚ ਵੀ ਮਾੜੀ ਜਿਹੀ ਡਿਫੈਂਸਿਵਨੈਸ ਆ ਜਾਂਦੀ ਹੈ, ਕਰਕੇ ਸਾਨੂੰ ਅਸੰਪਸ਼ਨ ਬਣ ਜਾਂਦਾ ਕਿ ਮੋਰਲੇ ਬੰਦੇ ਨੇ ਡਿਫੈਂਸਿਵ ਹੋਣਾ। ਸੋ ਅੰਦਰੋਂ ਐਨਰਜੀ ਬਦਲ ਜਾਂਦੀ ਹੈ। ਜੇ ਮੈਂ ਤੁਹਾਨੂੰ ਪੁੱਛਣਾ, ਇਟਸ ਕੈਨ ਬੀ ਡਿਫਰੈਂਟ। ਇੱਥੇ ਕੋਈ ਬੰਦਾ ਬੈਠਾ ਹੁੰਦਾ, ਆਈ ਵੁਡ ਆਸਕਡ ਹਿਮ, ਮਾੜੀ ਮੋਟੀ ਤੇ ਜੱਕ ਮੇਰੇ ਅੰਦਰ ਹੋਣੀ, ਭਾਵੇਂ 1% ਦੀ ਹੋਵੇ। ਸੋ ਰੀਅਲੀ ਇਟ ਸਟਾਰਟਸ ਫਰਮ ਆਲ ਈਚ ਵਨ ਆਫ ਅਸ, ਹੈ ਨਾ? ਬਟ ਜਨਰਲੀ ਜਦੋਂ ਅਸੀਂ ਬੰਦਿਆਂ ਬਾਰੇ ਗੱਲ ਕਰ ਰਹੇ ਹਾਂ, ਭਾਵੇਂ ਆਪਣੇ ਕਲਚਰ 'ਚ ਕਰੀਏ, ਭਾਵੇਂ ਆਪਣੇ ਕਲਚਰ ਤੋਂ ਬਾਹਰ ਕਰੀਏ, ਜਿਹੜੀ ਸਟਿਗਮਾ ਹੈਗੀ ਕਿ ਸੋਸਾਇਟੀ ਦੀ ਜਿਹੜੀ ਸੋਚ ਹੁੰਦੀ ਆ, ਇੱਕ ਤਾਂ ਹੈ ਵੀ ਹੈਵ ਦਿਸ ਥਿੰਗ ਕਾਲਡ ਟੌਕਸਿਕ ਮੈਸਕਿਊਲਿਨਿਟੀ ਜਾਂ ਮਾਚੋ ਆਈਡੀਓਲੋਜੀ। ਓਕੇ, ਮਾਚੋ ਦਾ ਮਤਲਬ ਹੈਗਾ ਕਿ ਯੂ ਹੈਵ ਟੂ ਸੀਮ ਸਟਰੋਂਗ ਐਵਰੀਵੇਅਰ। ਫਿਜ਼ੀਕਲੀ ਬੰਦਾ ਸਟਰੋਂਗ ਹੋਣਾ ਚਾਹੀਦਾ, ਇਮੋਸ਼ਨਲੀ ਬੰਦਾ ਸਟਰੋਂਗ ਹੋਣਾ ਚਾਹੀਦਾ। ਤਾਂ ਹੁਣ ਜਦੋਂ ਆਪਾਂ ਇਹੀ ਗੱਲ ਕਰਦੇ ਕਿ ਇਮੋਸ਼ਨਲੀ ਸਟਰੋਂਗ ਦਾ ਮਤਲਬ ਕੀ ਆ, ਸਾਡੇ ਕਲਚਰ ਦੇ ਵਿੱਚ ਹੈਗਾ ਕਿ ਬੰਦਾ ਰੋਂਦਾ ਨਹੀਂ ਹੈ, ਆਪਣੇ ਜਜ਼ਬਾਤ ਦਿਖਾਉਂਦਾ ਨਹੀਂ ਹੈ, ਤਾਂ ਕੰਮ ਆਪਣਾ ਕਰੀ ਜਾਂਦਾ। ਸਾਇਲੈਂਸ ਇਜ਼ ਸਟਰੈਂਥ ਇਨ ਆਰ ਕਲਚਰ। ਆਈ ਮੀਨ ਰੀਅਲੀ ਜੇ ਆਪਾਂ ਇਮੋਸ਼ਨਲ ਸਟਰੈਂਥ ਦੇਖਣੀ ਆ, it comes from can I take care of my emotions and still do what I need to do. ਜੋ ਮੇਰੇ ਜਜ਼ਬਾਤ ਹੈਗੇ ਆ, ਜੋ ਭਾਵੇਂ ਅੱਜ ਚੰਗਾ ਭਾਵੇਂ ਮਾੜਾ ਆ, ਉਹ ਚੀਜ਼ਾਂ ਨੂੰ ਮਹਿਸੂਸ ਕਰਕੇ ਮੈਂ ਜੋ ਕੰਮ ਕਰਨਾ ਅੱਜ ਕਰ ਸਕਦਾ, that's emotional strength. Wow.
ਰਾਈਟ, ਉਹ ਚੀਜ਼ਾਂ ਨੂੰ ਸੰਭਾਲ ਸਕਦਾ, ਅਪ ਡਾਊਨ ਜਿਹੜੇ ਮੇਰੇ ਅੰਦਰ ਹੋ ਰਹੇ ਆ, ਕੈਨ ਆਈ ਟੇਕ ਕੇਅਰ ਆਫ ਇਟ, ਦੈਟਸ ਇਮੋਸ਼ਨਲ ਸਟਰੈਂਥ। ਬਟ ਵੀ ਡੋਂਟ ਡਿਫਾਈਨ ਇਟ ਦੈਟ ਵੇ, ਅਸੀਂ ਉਸ ਚੀਜ਼ ਨੂੰ ਇੱਦਾਂ ਦੇਖ ਨਹੀਂ ਰਹੇ। ਸੋ ਸਾਡੀ ਐਕਚੁਅਲੀ ਨਜ਼ਰੀਆ ਜਿਹੜੀ ਹੈਗੀ ਸੋਚ ਹੈ ਉਹ ਗਲਤ ਆ, ਤਾਂ ਉਹੀ ਚੀਜ਼ ਮੋਸਟਲੀ ਬੰਦਿਆਂ ਨੂੰ ਸਟਾਪ ਕਰ ਰਹੀ ਆ to get help, to come forward and talk about to come forward and talk about it, karke talking is a weakness. That's what we believe, ke talking about your feelings and your emotions and your thoughts is a weakness. Even if girls do it as a society, ਅਸੀਂ ਹਜੇ ਵੀ uncomfortable ਆ ਉਸ ਚੀਜ਼ਾਂ ਨਾਲ ਬੈਠਣਾ, ਉਸ ਚੀਜ਼ਾਂ ਨੂੰ ਸੁਣਨਾ। ਤੁਸੀਂ ਪਹਿਲਾਂ ਕਿਹਾ ਸੀ how are you, ਹਨਾ, then you said how are you feeling? How are you? I'm good. ਆਪਾਂ ਸਾਰੇ good ਕਹਿ ਕੇ ਸਾਰੇ men or women, we just say good. Good. How are you feeling? ਜੇ ਆਪਾਂ ਕਿਸੇ ਨੂੰ ਪੁੱਛ ਵੀ ਲਿਆ, are we ready to hear the answer? Yes. ਇਹ ਵੀ ਹੈਗਾ। ਸੋ ਨਾਟ ਓਨਲੀ ਕਿ men ਦੀ ਜਿਹੜੀ ਟੌਕਸਿਕ ਮੈਸਕਿਊਲਿਨਿਟੀ ਹੈਗੀ, ਟੌਕਸਿਕ ਮੈਸਕਿਊਲਿਨਿਟੀ ਬੇਸਿਕਲੀ ਬੀਇੰਗ ਕਿ ਜਿਹੜਾ ਅਸੀਂ ਆਈਡੀਆ ਬਣਾਈ ਕਿ ਬੰਦਾ ਕਿੱਦਾਂ ਦਾ ਹੋਣਾ ਚਾਹੀਦਾ, ਉਹ ਟੌਕਸਿਕ ਆ। ਉਹ ਇਨ ਦੈਟ ਸੈਲਫ ਜਿਹੜੀ ਉਹ ਆਈਡੀਆ ਆ, ਇਟਸ ਅ ਡਿਜ਼ੀਜ਼ ਦੈਟ ਸਟਾਪਸ ਪੀਪਲ ਫਰਮ ਗੈਟਿੰਗ ਹੈਲਪ। ਐਂਡ ਹੈਲਪ ਤਾਂ ਫਿਰ ਸਾਈਡ 'ਤੇ ਚੀਜ਼ ਆਉਂਦੀ ਕਿ ਜਦੋਂ ਪ੍ਰੋਬਲਮ ਹੋ ਗਈ ਉਦੋਂ ਬਾਅਦ ਹੈਲਪ ਲੈਣੀ ਹੈ। ਹਾਂ, ਉਹ ਤਾਂ ਵੱਖਰੀ ਚੀਜ਼ ਹੈ ਕਿ ਅਸੀਂ ਗੈਟਿੰਗ ਹੈਲਪ ਤਾਂ ਵੱਖਰੀ ਚੀਜ਼, ਪਰ ਹਾਊ ਅਬਾਊਟ ਜਸਟ ਲਰਨਿੰਗ ਹਾਊ ਟੂ ਟੇਕ ਕੇਅਰ ਆਫ ਯੋਰਸੈਲਫ। Yeah. Those are two separate things. Very separate things. ਜੇ ਆਪਾਂ ਗੱਲ ਵੀ ਨਹੀਂ ਕਰ ਸਕਦੇ, ਜਾਂ ਆਮ ਤੌਰ 'ਤੇ even young boys are uncomfortable, they get made fun of. Small boys. Of course. ਛੋਟੇ ਛੋਟੇ ਬੱਚੇ 11-12 ਸਾਲ ਦੇ, 10-12 ਸਾਲ ਦੇ ਬੱਚੇ। Even younger. ਆਪਾਂ ਹੁਣ ਇੱਕ ਲਫ਼ਜ਼ ਆ ਬੰਦਾ ਬਣ ਜਾ, ਇਹ ਸਟੇਟਮੈਂਟ what does it mean? ਜਿਹੜੇ ਹੁਣ ਸੁਣ ਰਹੇ ਆ ਸਾਨੂੰ, ਉਹ ਆਪਣੇ ਆਪ ਨੂੰ ਪੁੱਛਣ what does that mean? ਉਹਦੇ ਵਿੱਚ ਜਦੋਂ ਕਹਿੰਦੇ ਆਪਾਂ ਬੰਦਾ ਬਣ ਜਾ, ਉਹਦੇ ਵਿੱਚ there's a connotation of strength basically, ਕਿ ਜੋ ਅੰਦਰ ਤੇਰੇ ਚੱਲ ਰਿਹਾ suck it up, move on. ਉਹ ਤਾਂ ਆਪਾਂ ਛੋਟੇ ਹੁੰਦੇ ਬੱਚੇ ਨੂੰ ਕਹਿਣ ਲੱਗ ਪੈਂਦੇ ਆ, ਜੇ ਕੋਈ ਰੋਂਦਾ ਜ਼ਿਆਦਾ ਆ, ਹੁਣ ਤੂੰ ਬੇਬੀ ਥੋੜ੍ਹਾ ਆ, we hear that a lot, ਹੁਣ ਤੂੰ ਬੇਬੀ ਥੋੜ੍ਹਾ ਆ। ਮੁੰਡੇ ਰੋਂਦੇ ਥੋੜ੍ਹਾ ਨਾ ਹੁੰਦੇ ਆ, ਇਹ ਵੀ ਕਹਿ ਦਿੰਦੇ ਆ। Of course, exactly. ਮੁੰਡੇ ਰੋਂਦੇ ਨਹੀਂ ਹੁੰਦੇ। ਮੁੰਡੇ ਰੋਂਦੇ ਨਹੀਂ ਹੁੰਦੇ, ਪਰ ਮੁੰਡੇ ਕਿਉਂ ਨਹੀਂ ਰੋ ਸਕਦੇ? ਮੁੰਡੇ ਰੋਂਦੇ ਹੁੰਦੇ ਆ। ਜਦੋਂ ਬੇਬੀ ਬੋਰਨ ਹੁੰਦੀ, ਭਾਵੇਂ ਕੁੜੀ ਆ ਭਾਵੇਂ ਮੁੰਡਾ ਆ, ਦੋਏ ਰੋ ਕੇ ਆਉਂਦੇ ਆ। ਐਂਡ ਰੋਣਾ ਇਜ਼ ਨਥਿੰਗ ਰੋਂਗ ਇਨ ਇਟ, ਹੈ ਨਾ। ਰੋਣ ਦੇ ਵਿੱਚ ਕੀ ਗਲਤ ਆ? ਰੋਣਾ ਤਾਂ ਤੁਹਾਡਾ ਇੱਕ ਇਮੋਸ਼ਨਸ ਨੂੰ ਐਕਸਪ੍ਰੈਸ ਕਰਨ ਦਾ ਵੇ ਆ। ਇਟਸ ਅ ਹਿਊਮਨ ਐਕਸਪੀਰੀਅੰਸ। ਦੇयर ਯੂ ਗੋ। ਅਸੀਂ ਬੰਦਿਆਂ ਨੂੰ ਹਿਊਮਨ ਤੋਂ ਅਲੱਗ ਕਰਤਾ। ਇਟ ਡਜ਼ਨਟ ਹੈਵ ਐਨੀਥਿੰਗ ਟੂ ਡੂ ਵਿਦ men or women. No. ਇਟਸ ਅ ਹਿਊਮਨ ਐਕਸਪੀਰੀਅੰਸ। ਐਗਜ਼ੈਕਟਲੀ। ਪਰ ਆਪਾਂ ਬੰਦਿਆਂ ਨੂੰ ਹਿਊਮਨ ਐਕਸਪੀਰੀਅੰਸ ਤੋਂ ਅਲੱਗ ਕਰਤਾ ਕਿ ਤੁਸੀਂ ਨਹੀਂ ਰੋ ਸਕਦੇ 100%। ਤੇ ਕੁੜੀਆਂ ਰੋ ਸਕਦੀਆਂ। ਕੁੜੀਆਂ ਰੋ ਸਕਦੀਆਂ, ਕੁੜੀਆਂ ਰੋਂਦੀਆਂ। ਆਈ ਮੀਨ ਉਸ 'ਚ ਦੋ ਚੀਜ਼ਾਂ ਆ ਜਾਂਦੀਆਂ। ਉਹਦੇ ਵਿੱਚ ਅਸੀਂ ਬੰਦਿਆਂ ਨੂੰ ਇਹ ਵੀ ਦੇ ਦਿੱਤਾ ਕਿ ਤੁਸੀਂ ਗੁੱਸੇ ਹੋ ਸਕਦੀ, ਕੁੜੀਆਂ ਗੁੱਸੇ ਨਹੀਂ ਹੋ ਸਕਦੀਆਂ। ਜੇ ਕੁੜੀ ਗੁੱਸੇ ਹੁੰਦੀ ਤਾਂ ਉਹ ਪਾਗਲ ਆ, ਜੇ ਮੁੰਡਾ ਰੋਂਦਾ ਆ ਦੈਨ ਹੀ ਸੈਂਸਿਟਿਵ, ਹੀ ਇਜ਼ ਵੀਕ। ਸੈਂਸਿਟਿਵ ਵੀ ਨਹੀਂ ਰਮਨ, ਵੀਕ ਕਹਿ ਦਿੰਦੇ। ਵੀਕ 100%। ਹਾਂ, ਸੈਂਸਿਟਿਵ ਵੀ ਨਹੀਂ ਆਪਾਂ ਕਹਿੰਦੇ ਹੈਗੇ। ਜੇ ਮਰਦ ਆਪਣੀ ਮੈਂਟਲ ਹੈਲਥ ਨੂੰ ਸ਼ੋ ਕਰਦੇ ਨੇ ਜਾਂ ਆਪਣੇ ਇਮੋਸ਼ਨਸ ਨੂੰ ਸ਼ੋ ਕਰਦੇ ਨੇ, ਐਕਸਪ੍ਰੈਸ ਕਰਦੇ ਨੇ, ਹੈ ਨਾ, ਤਾਂ ਨੋਰਮਲੀ ਆਪਾਂ ਸੈਂਸਿਟਿਵ ਐਂਡ ਵੀਕ ਦੀ ਗੱਲ ਕਰ ਰਹੇ ਸੀ ਨਾ, ਵੀ ਸੈਂਸਿਟਿਵ ਨਹੀਂ ਕਿਹਾ ਜਾਂਦਾ, ਵੀਕ ਕਿਹਾ ਜਾਂਦਾ। ਅੱਛਾ, ਇੱਕ ਹੋਰ ਪੁਆਇੰਟ ਹੈਗਾ, ਹੈ ਨਾ, ਉਹ ਪੁਆਇੰਟ ਇਹ ਹੈਗਾ ਕਿ ਵੀਕ ਵੀ ਨਹੀਂ ਕਿਹਾ ਜਾਂਦਾ। ਕਈ ਵਾਰੀ ਇਹ ਕਿਹਾ ਜਾਂਦਾ ਵੀ ਪਤਾ ਨਹੀਂ ਇਹ ਸੱਚ ਵੀ ਬੋਲ ਰਿਹਾ ਕਿ ਨਹੀਂ ਬੋਲ ਰਿਹਾ, ਡਰਾਮਾ ਕਰ ਰਿਹਾ, ਹੈ ਨਾ। ਇਹ ਵੀ ਇੱਕ ਕਾਰਨ ਹੈ, ਸਟਿਗਮਾ ਐਜ਼ ਵੀ ਕਾਲ ਇਟ, ਰਾਈਟ, ਐਜ਼ ਵੀ ਕਾਲ ਸੋਸ਼ਲ ਸਟਿਗਮਾ ਜਾਂ ਸਟਿਗਮਾ ਇਨ ਜਨਰਲ। ਇਜ਼ ਦੈਟ ਵਨ ਆਫ ਦੀ ਰੀਜ਼ਨਸ ਕਿ ਦੇ ਆਰ ਅਨਕੰਫਰਟੇਬਲ ਟਾਕਿੰਗ ਅਬਾਊਟ ਇਟ? ਇਹ ਜਿਹੜੇ ਤੁਸੀਂ ਐਗਜ਼ਾਮਪਲ ਦੇ ਹਟੇ ਹੈ ਨਾ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਅਬਾਊਟ ਬੰਦਾ ਬਣ ਜਾ, ਮੁੰਡੇ ਨਹੀਂ ਰੋਂਦੇ ਹੈਗੇ, ਮਰਦ ਕੋ ਦਰਦ ਨਹੀਂ ਹੋਤਾ। ਯੈਸ, ਯਾ, ਇਹ ਵੀ ਦੇਖੋ, ਮਤਲਬ ਦਿਸ ਇਜ਼ ਹਾਊ ਸਾਡੀ ਜਿਹੜੀ ਰੋਲ ਮਾਡਲਿੰਗ ਆ ਉਹ ਇਸ ਹਿਸਾਬ ਨਾਲ ਕੀਤੀ ਜਾਂਦੀ ਹੈ ਵੀ ਮਰਦ ਕੋ ਦਰਦ ਨਹੀਂ ਹੁੰਦਾ। ਇਹ ਡਰਾਮਾ ਕਰਦਾ, ਇੱਦਾਂ ਸ਼ਾਇਦ ਹੋਇਆ ਨਹੀਂ ਹੋਇਆ ਹੈਗਾ, ਹੀ ਇਜ਼ ਮੇਕਿੰਗ ਇਟ ਬਿਗਰ। ਇਹ ਸਾਰੇ ਜਿਹੜੇ ਆਪਾਂ ਲਫ਼ਜ਼ ਕਹਿ ਹਟੇ ਆ, ਆਲ ਆਫ ਦਮ, ਭਾਵੇਂ ਤੁਸੀਂ ਬੱਚੇ ਨੂੰ ਕਹੋ ਭਾਵੇਂ ਤੁਸੀਂ ਬੰਦੇ ਨੂੰ ਕਹੋ, ਬੇਸਿਕਲੀ ਆਪਾਂ ਕਹਿ ਰਹੇ ਹਾਂ ਕਿ ਜਿਹੜਾ ਤੁਹਾਡਾ ਐਕਸਪੀਰੀਅੰਸ ਹੈਗਾ, ਇਟਸ ਨਾਟ ਰੀਅਲ। ਵੀ ਇਨਵੈਲੀਡੇਟ, ਅਸੀਂ ਇਨਵੈਲੀਡੇਟ ਕਰਤਾ ਉਹਦਾ ਐਕਸਪੀਰੀਅੰਸ। ਤੁਹਾਡੇ ਮੂਹਰੇ ਮੁੰਡਾ ਰੋ ਰਿਹਾ ਤਾਂ ਤੁਸੀਂ ਕਹਿੰਦੇ ਮੁੰਡੇ ਨਹੀਂ ਰੋਂਦੇ ਹੈਗੇ, ਉਹਦੇ ਅੰਦਰੋਂ ਰੋਣਾ ਆਉਂਦਾ, ਉਹਨੂੰ ਅਸੀਂ ਇਨਵੈਲੀਡੇਟ ਕਰਤਾ। ਆਦਮੀ ਗੱਲ ਕਰ ਰਿਹਾ ਕਿ ਮੇਰੇ ਘਰ ਦੇ ਵਿੱਚ ਆਹ ਕੁਛ ਹੋ ਰਿਹਾ, ਮੈਨੂੰ ਆਹ ਸਟ੍ਰੈਸ ਆ, ਐਂਡ ਸ਼ਾਇਦ ਉਹ ਰੋ ਰਿਹਾ ਪਰ ਉਹ ਦਿਲੋਂ ਗੱਲ ਕਰ ਰਿਹਾ, ਤਾਂ ਬਾਕੀ ਕਹਿੰਦੇ ਲੈ ਤਾਂ ਡਰਾਮਾ ਕਰਦਾ, ਘਰਾਂ 'ਚ ਇੱਦਾਂ ਥੋੜ੍ਹਾ ਹੁੰਦੀ ਆ। ਇਨਵੈਲੀਡੇਟਡ ਦੀ ਐਕਸਪੀਰੀਅੰਸ। ਜੋ ਤੁਸੀਂ ਦਿਲੋਂ ਆਪਣੇ ਕੋਈ ਦਰਦ ਦੀ ਜਾਂ ਆਪਣੇ ਕੋਈ ਇਮੋਸ਼ਨ ਦੀ ਗੱਲ ਕਰ ਰਹੇ ਆ, ਭਾਵੇਂ ਖੁਸ਼ੀ ਦਾ ਵੀ ਹੋਵੇ,
ਤਾਂ ਮੋਰਲਾ ਬੰਦਾ ਤੁਹਾਨੂੰ ਇਨਵੈਲੀਡੇਟ ਕਰ ਦਿੰਦਾ, ਕਹਿੰਦਾ ਉਹ ਗੱਲ ਨੂੰ ਛੋਟੀ ਬਣਾ ਕੇ ਤੁਹਾਡੇ ਮੂਹਰੇ ਰੱਖ ਦਿੰਦਾ, ਫਿਰ ਤੁਸੀਂ ਮੁੜ ਕੇ ਕਿੱਦਾਂ ਗੱਲ ਕਰੋਗੇ? ਐਂਡ ਜਿੱਦਾਂ ਅਸੀਂ ਗੱਲ ਕਰ ਹਟੇ ਹਾਂ, ਦੈਟ ਸਟਾਰਟਸ, ਇਹ ਤਾਂ ਸ਼ੁਰੂ ਹੁੰਦਾ ਬੜੀ ਛੋਟੀ ਏਜ ਤੋਂ। ਬੰਦਾ ਬਣ ਜਾ, ਮੁੰਡੇ ਨਹੀਂ ਰੋਂਦੇ ਹੈਗੇ, ਹੁਣ ਤੂੰ ਬੇਬੀ ਥੋੜ੍ਹਾ ਵਾ, ਬੇਬੀਆਂ ਰੋਂਦੀਆਂ ਹੁੰਦੀਆਂ। We don't say that to women in the same way. ਬੰਦੇ ਨਾਲ ਆਪਾਂ ਜ਼ਿਆਦਾ ਕਰ, ਸੋ ਪਹਿਲਾਂ ਹੀ ਉਹ ਆਈਡੀਆ ਦਿਮਾਗ ਦੇ ਵਿੱਚ ਛੋਟੇ ਮੁੰਡੇ ਦੇ 'ਚ ਪੈ ਜਾਂਦੀ ਆ। ਆਈ ਰਿਮੈਂਬਰ ਮੈਂ ਆਪਣੇ ਮਨ 'ਚ ਸੋਚਦੀ ਹੁੰਦੀ ਸੀ ਵਿਥ ਮਾਈ ਨੀਸ ਐਂਡ ਨੈਫਿਊ, ਉਹਨਾਂ ਦਾ ਸਿਰਫ 1 ਸਾਲ ਦਾ ਫਰਕ ਆ ਜਾਂ 13-14 ਮਹੀਨਿਆਂ ਦਾ ਫਰਕ ਆ। ਅਤੇ ਜਦੋਂ ਉਹ ਛੋਟੇ ਸੀ ਮੈਂ ਆਪਣੇ ਮਨ 'ਚ ਬਹੁਤ ਤੱਕਿਆ ਸੀ ਕਿ ਆਮ ਗੋਇੰ ਟੂ ਟਰੀਟ them both the same. ਤਾਂ ਫਿਰ ਐਟ ਲੀਸਟ ਦੈਟ ਵੈਨ ਦੇਅਰ ਓਲਡਰ ਆਪਣੀ ਮਾਨਸਿਕ ਸਿਹਤ ਬਾਰੇ ਗੱਲ ਕਰ ਸਕਦੇ ਆ। ਐਂਡ ਆਈ ਨੋਟਿਸਡ ਕੁੜੀ ਗੱਲ ਕਰੀ ਗਈ when he turned 12 ਚੁੱਪ ਹੋ ਗਿਆ। He stopped talking. And the reason being, he's a guy. ਦੇਖੋ ਘਰੋਂ ਉਹਨੂੰ ਮੈਸੇਜ ਹੋਰ ਮਿਲਦੀ ਸੀ, at least from me, he was getting a message that it's okay to talk about emotions. Our family is good about talking about emotions. ਪਰ ਉਹਨੂੰ ਬਾਹਰੋਂ ਸੋਸਾਇਟੀ ਤੋਂ, ਈਵਨ ਘਰ ਦੇ ਵਿੱਚ ਕਿਤੇ ਨਾ ਕਿਤੇ ਉਹ ਮੈਸੇਜ ਆਉਂਦੀ ਸੀ that men don't cry, men don't talk about their feelings, you suck it up, you move on. That's so sad. Right? It's so sad. Simple question ਜਿਵੇਂ ਉਹਨੂੰ, I mean ਹੁਣ ਤਾਂ different, 6 ਸਾਲ ਹੋ ਗਏ, 7 ਸਾਲ ਹੋ ਗਏ, and now it's different, he can talk about them differently. ਪਰ ਉਹ ਵੀ ਦੇਖੋ 7 ਸਾਲ ਲੱਗੇ, and me asking ਕਿ ਤੂੰ ਕਾਹਤੋਂ ਨਹੀਂ ਗੱਲ ਕਰਦਾ? Talk. You can talk. ਪਰ can talk ਕਹਿਣਾ ਬੜਾ ਸੌਖਾ, ਪਰ ਅੰਦਰੋਂ ਗੱਲ ਕਿੱਦਾਂ ਕੱਢਣੀ? ਜੇ ਮੋਹਰੇ ਜਾਂ ਐਕਸਪੀਰੀਅੰਸ ਇਨਵੈਲੀਡੇਟ ਹੋ ਗਿਆ, ਜਾਂ ਆਪਾਂ ਸੋਸਾਇਟੀ ਤੋਂ ਸਿੱਖ ਹਟੇ ਆ ਕਿ ਮੇਬੀ ਆਮ ਜਸਟ ਮੇਕਿੰਗ ਦਿਸ ਅਪ, ਮੈਂ ਡਰਾਮਾ ਕਰ ਰਿਹਾ, ਬੰਦੇ ਨੂੰ ਸੈਲਫ ਡਾਊਟ ਹੋਣ ਲੱਗ ਪੈਂਦੀ ਆ। ਯੈਸ। ਜਾਂ ਡਰ ਲੱਗਣ ਲੱਗ ਪੈਂਦਾ ਕਿ ਗੱਲ ਕਰਨ ਦਾ ਕੀ ਫਾਇਦਾ? ਹਾਂ, ਜੇ ਤੁਹਾਨੂੰ ਬਾਰ-ਬਾਰ ਇਹੀ ਕਿਹਾ ਜਾਂਦਾ ਵੀ ਕਿਤੇ ਤੂੰ ਡਰਾਮਾ ਕਰ ਰਿਹਾ, ਤੂੰ ਡਰਾਮਾ, ਐਡੀ ਤਾਂ ਕੋਈ ਗੱਲ ਨਹੀਂ ਹੈ, ਐਡੀ ਤਾਂ ਕੋਈ ਵੱਡੀ ਗੱਲ ਹੁੰਦੀ ਨਹੀਂ ਹੈਗੀ, ਰਾਈਟ? ਡਰਨਾ ਕਾਹਤੋਂ? you start doubting yourself. And especially ਹੁਣ ਜੇ ਆਪਾਂ ਡਰ ਦੀ ਗੱਲ ਕਰਦੇ ਆ, you were asking before, ਤੁਸੀਂ ਬ੍ਰੇਕ ਤੋਂ ਪਹਿਲਾਂ ਕਹਿੰਦੇ ਸੀ we're going to talk about ਕਿਹੜੇ ਮਾਨਸਿਕ ਹੈਲਥ ਦੀ ਬਿਮਾਰੀਆਂ ਜਿਹੜੀਆਂ ਆ that impact guys more. Now even that, ਅਸੀਂ ਜਦੋਂ ਇਨਵੈਲੀਡੇਟ ਕਰ ਦਿੱਤਾ ਐਕਸਪੀਰੀਅੰਸ, ਫਿਰ ਐਜ਼ ਅ ਸੋਸਾਇਟੀ ਅਸੀਂ ਕਹਿ ਰਹੇ ਹਾਂ ਕਿ ਬੰਦਿਆਂ ਨੂੰ they have to be strong, they can't feel feelings, they definitely cannot talk about feelings. ਫੀਲ ਕਰ ਲਓ ਪਰ ਉਹਨਾਂ ਬਾਰੇ ਗੱਲ ਨਾ ਕਰਿਓ, ਆਪਣੇ ਅੰਦਰ ਰੱਖਿਓ, ਬੋਟਲ ਅਪ ਕਰਕੇ ਰੱਖਿਓ, ਕਾਰਲ ਅਪ ਕਰੋ ਤਾਂ ਆਪਣਾ ਕੰਮ ਕਰੋ, ਟੇਕ ਕੇਅਰ ਆਫ ਯੂਰ ਫੈਮਿਲੀ, ਜੋ ਵੀ ਹੈਗਾ। ਐਂਡ ਯੈਟ 2014 ਦੇ ਵਿੱਚ ਇੱਕ ਸਟੱਡੀ ਕੀਤੀ ਸੀਗੀ, ਕੈਲਗਰੀ ਸਾਊਥ ਏਸ਼ੀਅਨ ਮੈਨ, ਸੋ ਆਰ ਕਮਿਊਨਿਟੀ, 2014, ਐਂਡ ਦੇ ਫਾਊਂਡ ਕਿ ਜਿਹੜੀ ਡਿਪਰੈਸ਼ਨ ਦੀ ਰੇਟ ਸੀ ਅਮੰਗਸਟ ਆਵਰ ਮੈਨ was 2 times of that of men in Canada. ਸੋ ਜੋ ਆਮ ਤੌਰ ਤੇ ਦੁਨੀਆ ਦੇ ਕੈਨੇਡਾ ਦੇ ਵਿੱਚ ਹੈਗੀ ਆ ਰੇਟ ਡਿਪਰੈਸ਼ਨ ਦੀ, ਸਾਊਥ ਏਸ਼ੀਅਨ ਮੈਨ ਦੇ ਵਿੱਚ ਜ਼ਿਆਦਾ, ਸਾਊਥ ਏਸ਼ੀਅਨ ਮੈਨ ਦੇ ਵਿੱਚ ਡਬਲ ਆ। We have a culture of silence. We have a strong culture of silence. ਘਰਾਂ ਦੇ ਵਿੱਚ ਜੋ ਹੁੰਦਾ ਤੁਸੀਂ ਬਾਹਰ ਜਾ ਕੇ ਗੱਲ ਨਾ ਕਰੋ, ਜੋ ਤੁਹਾਡੇ ਅੰਦਰ ਹੋ ਰਿਹਾ ਉਹਦੇ ਬਾਰੇ ਗੱਲ ਨਾ ਕਰੋ, ਆਹ ਬੰਦੇ ਨੇ ਤੁਹਾਡੇ ਬਾਰੇ ਆਹ ਕਹਿਣਾ ਜੇ ਤੁਸੀਂ ਇੱਦਾਂ ਕਰੋਗੇ, ਉਹ ਸਾਰੇ ਪਾਸੇ ਡਰ ਜਿਹਾ ਪੈ ਗਿਆ। ਅਤੇ ਜਦੋਂ ਅਸੀਂ ਗੱਲ ਵੀ ਕੀਤੀ ਹੈਗੀ ਆ ਤਾਂ ਮੂਹਰੇ ਸਾਨੂੰ ਇੱਦਾਂ ਦੇ ਮੈਸੇਜਿਸ ਆਉਂਦੇ ਆ ਕਿ ਬੰਦਾ ਬਣ ਜਾ, ਜਾਂ ਤੂੰ ਡਰਾਮੇ ਕਰ ਰਿਹਾ, ਇਨਵੈਲੀਡੇਟ ਹੋ ਰਿਹਾ ਉਹ ਐਕਸਪੀਰੀਅੰਸ। ਫਿਰ how do you expect them to talk? Exactly. And what did they learn? ਉਹਨਾਂ ਨੇ ਉੱਦਾਂ ਨਹੀਂ ਸਿੱਖਿਆ ਹੈ, ਬਸ ਉਹਦੇ ਤੁਰਦੇ ਫਿਰਦੇ ਨੇ ਕਿ ਸਾਨੂੰ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈ। ਇਟਸ ਅ ਲਰਨਡ ਥਿੰਗ। ਤੁਸੀਂ ਸੁਸਾਈਡ ਵਾਲੀ ਗੱਲ ਕਰ ਰਹੇ ਹੋ? ਯੈਸ ਪਲੀਜ਼। Suicide's a big one. Men are 4 times more likely than women to commit suicide. So men are 4 times more likely to commit suicide. Substance use. 1 in 5 men struggle with alcohol use. ਜੋ ਤੁਸੀਂ ਅੰਦਰ ਇਹ ਘੁੱਟੀ ਜਾਣਾ, ਬਾਹਰ ਤੁਹਾਨੂੰ ਲੱਗਦਾ there is no safe space, ਜਾਂ ਮੈਨੂੰ ਕੋਈ ਸਮਝਣ ਵਾਲਾ ਹੈ ਨਹੀਂਗਾ, ਜਾਂ ਜੇ ਮੈਂ ਗੱਲ ਵੀ ਕੀਤੀ I'm going to be considered either weak or fake. You turn to other things. ਕਿਤੇ ਨਾ ਕਿਤੇ ਤੁਸੀਂ ਉਹ ਜਿਹੜੀ ਪੀਸ ਆ ਜਾਂ ਉਸ ਚੀਜ਼ ਤੋਂ ਛੁੱਟੀ ਲੈਣੀ, ਉਸ ਚੀਜ਼ ਤੋਂ escape ਕਰਨਾ, ਕਈ ਵਾਰੀ ਆਪਾਂ ਗੱਲ ਕਰਕੇ ਕਰ ਲਈਦਾ escapism, ਜਾਂ we use drugs, we use alcohol. ਤਾਂ ਹੁਣ ਆਪਣੀ ਕਮਿਊਨਿਟੀ 'ਚ ਆਪਾਂ ਜਿਹੜੇ ਸੁਣ ਵੀ ਰਹੇ ਆ, ਤੁਸੀਂ ਆਪਣੇ ਆਪ ਨੂੰ ਪੁੱਛੋ ਆਲੇ ਦੁਆਲੇ ਤੁਹਾਡੇ how many people ਤੁਸੀਂ ਆਪ ਜਾਣਦੇ ਆ that are struggling with alcohol or drugs? And how many men do you know? ਬਹੁਤ ਆ। ਤਾਂ ਫਿਰ ਆਪਣੇ ਆਪ ਨੂੰ ਇਹ ਵੀ ਪੁੱਛੋ ਕਿ ਜਿਹੜੇ ਉਹੀ ਬੰਦਾ ਆ ਜਿਹਦੇ ਬਾਰੇ ਤੁਸੀਂ ਸ਼ਾਇਦ ਸੋਚਦੇ ਹੋਵੋਗੇ, ਜਿਹੜੇ ਸ਼ਰਾਬ ਜ਼ਿਆਦਾ ਪੀ ਰਿਹਾ ਜਾਂ ਡਰੱਗਸ ਕਰ ਰਿਹਾ,
ਉਹੀ ਬੰਦੇ ਬਾਰੇ ਤੁਸੀਂ ਸੋਚੋ, ਉਹ ਖੁੱਲ੍ਹ ਕੇ ਆਪਣੀ ਗੱਲ ਕਰ ਰਹੇ ਆ। ਕਈ ਵਾਰੀ ਹੁਣ ਸ਼ਰਾਬ ਪੀ ਕੇ ਉਹ ਕਰਦਾ, ਪਰ ਜਦੋਂ ਸੋਫੀ ਹੁੰਦਾ ਉਹ ਕਰ ਰਿਹਾ। ਪ੍ਰੋਬਬਲੀ ਨਾਟ। ਮੈਂ ਤਾਂ ਇਹ ਵੀ ਸੁਣਿਆ ਈਵਨ ਫਰਮ ਕਲਾਇੰਟਸ ਕਿ ਇਟਸ ਈਜ਼ੀਅਰ ਫॉर ਮੀ ਟੂ ਡਰਿੰਕ ਐਂਡ ਟਾਕ। ਸ਼ਰਾਬ ਕੀ ਆ? ਸ਼ਰਾਬ ਬੇਸਿਕਲੀ ਉਹ ਜਿਹੜੀ ਸਾਡੀ ਹੈਗੀ ਇਨਹਿਬਿਸ਼ਨ ਹੈਗੀ ਆ ਬ੍ਰੇਨ ਦੇ ਵਿੱਚ, ਉਹਨੂੰ ਬੰਦ ਕਰ ਦਿੰਦੀ ਹੈ ਇਨਹਿਬਿਸ਼ਨ ਨੂੰ। ਸੋ ਨਾਓ ਯੂ ਕੈਨ ਟਾਕ, ਯੂ ਕੈਨ ਡੂ ਵਟ ਯੂ ਵੁਡਨਟ ਨੋਰਮਲੀ ਡੂ। ਸੋ ਸ਼ਰਾਬ ਪੀ ਕੇ ਗੱਲ ਕਰਨੀ। ਆਈ ਹੈਵ ਕਲਾਇੰਟਸ ਜਿਹੜੇ ਯੰਗ ਸਾਊਥ ਏਸ਼ੀਅਨ ਮੈਨ ਜਿਹੜੇ ਆਉਂਦੇ ਹੁੰਦੇ ਸੀ, ਜਿਹੜੇ ਨੇ ਪਹਿਲਾਂ ਭੰਗ ਪੀ ਕੇ ਆਉਣੀ। when they come to your session, when they would come to the session, ਭੰਗ ਪੀ ਕੇ ਆਉਂਦੇ ਸੀ, because ਜਿਹੜੀ ਉਹ ਅੰਦਰ ਡਰ ਸੀ ਜਾਂ ਡਿਸਕੰਫਰਟ ਸੀ ਗੱਲ ਕਰਨ ਲਈ, ਉਹ ਮਾੜੀ ਜਿਹੀ ਘਟ ਜਾਂਦੀ, then they feel more comfortable to talk. ਪਰ ਫਿਰ ਆਪਾਂ ਸੋਚਦੇ ਕਿ ਇਹ ਡਰੱਗ ਜਿਹੜੇ ਆ, ਸ਼ਰਾਬ ਸਾਡੇ ਕਲਚਰ, ਸਾਡੇ ਸੋਸਾਇਟੀ ਦੇ ਵਿੱਚ ਕਾਹਤੋਂ ਜ਼ਿਆਦੇ ਆ। ਮੋਸਟ ਪੀਪਲ ਜਦੋਂ ਉਹ ਚੁੱਕਦੇ ਆ, they do it for a good reason sometimes, ਪਰ ਫਿਰ ਜਦੋਂ ਅੰਦਰੋਂ ਇਮੋਸ਼ਨਲ ਸਟਰਗਲ ਆ ਜਾਂ ਈਵਨ ਐਨੀਥਿੰਗ ਫਾਈਨੈਂਸ਼ੀਅਲ ਸਟਰਗਲ ਵੀ ਆ, ਅੰਦਰ ਆਉਂਦੀ ਆ ਉਹ, ਜਦੋਂ ਅੰਦਰ ਜਾ ਕੇ ਵੱਜਦੀ ਆ, ਉਹਨਾਂ ਕੋਲ ਹੋਰ ਕੋਈ ਆਊਟਲੈਟ ਨਹੀਂ ਹੁੰਦਾ ਹੈ, then drugs and alcohol are easier ਕਰਕੇ ਉਸ ਚੀਜ਼ ਤੋਂ ਉਹਨਾਂ ਨੂੰ ਫਿਰ ਕੁਛ ਮਿਲਦਾ। ਕਿੰਨੀ ਮਲਟੀ ਲੇਅਰਡ ਪ੍ਰੋਬਲਮ ਹੈ। ਐਬਸੋਲੂਟਲੀ ਮਲਟੀ ਲੇਅਰਡ। ਯਾ ਕੋਈ ਇੱਕ ਲੇਅਰ ਤਾਂ ਇਹਦੇ ਵਿੱਚ ਹੈ ਨਹੀਂ ਵੀ ਮੈਂਟਲ ਹੈਲਥ, ਕੋਈ ਮੈਂਟਲ ਹੈਲਥ ਨਾਲ ਆਪਣੀ ਨਾਲ ਜੂਝ ਰਿਹਾ ਵਾ ਤੇ ਉਹ ਗੱਲ ਨਹੀਂ ਕਰ ਰਿਹਾ, ਐਂਡ ਦੈਟਸ ਇਟ, ਫੁੱਲ ਸਟਾਪ ਦੇਅਰ। ਨੋ, ਇਟਸ ਨਾਟ। consequences, so many layers to it, so many layers, and so many, ਜਿੱਦਾਂ ਜੇ ਆਪਾਂ ਦੇਖੀ even generations were fighting. ਇਹ ਅੱਜ ਦੀ ਗੱਲ ਨਹੀਂ ਹੈ। Today what we are noticing is that, yeah, suicide attempts amongst young men are much higher. ਇਹ ਆਪਾਂ ਦੇਖ ਰਹੇ ਹਾਂ। In the South Asian community, ਆਪਾਂ ਇਹੀ ਦੇਖ ਲਓ, in our South Asian community, how many bodies are going back to India of young men? Of young men. ਕਿੰਨੀਆਂ ਜਾ ਰਹੀਆਂ ਮੁੜ ਕੇ? And these young men, where do they go and talk? ਜਦੋਂ when they're struggling, where are they going? Comfortable ਕੀਤਾ ਜਾ ਸਕਦਾ, comfortable in the sense ਕਿ you can talk about your mental health like a normal human being. ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ ਹੈਗੀ ਕਿ ਤੁਸੀਂ you are a man or a woman. Just if you are feeling something, you can talk about it. How can we develop that comfort level in the society? I mean, in one way, right now in this moment, ਆਪਾਂ ਮਰਜੇ lucky ਹੈ that there's at least ਬੰਦਿਆਂ ਲਈ there are athletes, ਭਾਵੇਂ ਫੁੱਟਬਾਲ athletes, basketball athletes, hockey athletes, ਜਿਹੜੇ ਹੁਣ ਗੱਲ ਕਰ ਰਹੇ ਆ ਮਾਨਸਿਕ ਸਿਹਤ ਬਾਰੇ, and they're basically saying ਕਿ anybody can struggle, ਹਨਾ? Which is very true. ਉਹ ਵੀ ਗੱਲ ਕਰ ਰਹੇ ਆ, how do I take care of my mental health? ਇਹੀ ਤਾਂ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਕਿ why wait until there's a problem? Yes. ਜਦੋਂ ਕੋਈ ਪੁੱਛ ਰਿਹਾ how are you doing, how are you feeling today? ਓਕੇ ਚਲੋ ਠੀਕ ਹੈ, ਮੂੰਹੋਂ ਆਪਾਂ ਸ਼ਾਇਦ ਉਹਨਾਂ ਨੂੰ ਨਹੀਂ ਕਹਿਣਾ ਐਗਜ਼ੈਕਟਲੀ ਹਾਊ ਆਈ ਫੀਲ, ਆਪਣੇ ਆਪ ਨਾਲ ਤਾਂ ਸੱਚ ਬੋਲੋ। Speak your heart out. That's ਦਿਲ ਦੀਆਂ ਗੱਲਾਂ। To at least yourself. At least to yourself. ਪਹਿਲਾਂ ਤਾਂ ਉੱਥੋਂ ਸ਼ੁਰੂ ਕਰੋ। At least ਉੱਥੇ ਤਾਂ ਸ਼ੁਰੂ ਕਰੋ ਕਿ ਐਕਚੁਅਲੀ what is day to day, ਕਿ ਮੇਰੀ ਜਿਹੜੀ ਮਾਨਸਿਕ ਸਿਹਤ ਆ, what is it? ਮੈਂ ਸੈਟਰਡੇ ਇੱਕ ਚਰਚ ਦੇ ਵਿੱਚ ਟਾਕ ਕੀਤਾ ਸੀਗਾ ਅਬਾਊਟ ਐਂਗਜ਼ਾਇਟੀ ਐਂਡ ਡਿਪਰੈਸ਼ਨ। ਮੈਂ ਗੱਲ ਕਰਨ ਲੱਗੀ ਤਾਂ ਫਿਰ ਮੈਂ ਸੋਚਿਆ ਕਿ ਐਂਗਜ਼ਾਇਟੀ ਡਿਪਰੈਸ਼ਨ ਬਾਰੇ ਗੱਲ ਕਰਨ ਦਾ ਫਾਇਦਾ ਕੀ ਆ, ਜਦੋਂ ਆਪਾਂ ਇੱਥੇ ਬੈਠਿਆਂ ਨੂੰ ਸਾਨੂੰ ਆਪਣੀ ਮਾਨਸਿਕ ਸਿਹਤ ਪਤਾ ਹੀ ਨਹੀਂ ਕਿ ਇਹ ਚੀਜ਼ ਹੈ ਕੀ। ਸੋ ਆਈ ਆਸਕਡ ਫॉर one thing. ਸਾਡੇ ਕੋਲ ਹੈਗੇ 2 ਮਿੰਟ? ਹਾਂਜੀ। ਓਕੇ, ਜਿਹੜੇ ਹੁਣ ਸੁਣ ਰਹੇ ਆ, ਮੇਬੀ ਜੇ ਤੁਸੀਂ ਕਰ ਸਕਦੇ, ਓਬਵੀਅਸਲੀ ਇਫ ਯੂ ਡਰਾਈਵਿੰਗ ਅ ਕਾਰ, ਆਪਣੀ ਅੱਖਾਂ ਨਾ ਮੀਟਿਓ, ਪਰ ਜੇ ਤੁਸੀਂ ਕਰ ਸਕਦੇ, ਤੁਸੀਂ ਆਪਣੇ ਆਪ ਨੂੰ, ਐਂਡ ਯੂ ਟੂ ਜਸਪ੍ਰੀਤ, ਤੁਸੀਂ ਵੀ ਪੁੱਛਿਓ ਕਿ ਰਾਈਟ ਨਾਓ, ਇਸ ਪਲ ਦੇ ਵਿੱਚ, ਹਾਊ ਡਜ਼ ਇਟ ਫੀਲ ਟੂ ਬੀ ਮੀ? ਆਪਣੇ ਆਪ ਨੂੰ ਬਸ 10 ਸੈਕਿੰਡ ਲਈ ਇਹ ਪੁੱਛੋ, ਹਾਊ ਡਜ਼ ਇਟ ਫੀਲ ਲਾਈਕ ਟੂ ਬੀ ਮੀ? ਹੁਣ ਦੇਖੋ, ਜਦੋਂ ਆਪਾਂ ਫੀਲਿੰਗ ਬਾਰੇ ਗੱਲ ਕਰਦੇ, ਪਹਿਲਾਂ ਤਾਂ ਇੱਕ ਲਫ਼ਜ਼ ਆਉਂਦਾ ਹੈ ਨਾ ਮੂੰਹ 'ਤੇ, ਉਹ 'ਚ ਸੋਚ ਆਉਂਦੀ ਕੋਈ ਲਫ਼ਜ਼ ਬਾਰੇ, ਆਈ ਫੀਲ ਫਾਈਨ, ਆਈ ਫੀਲ ਸੇਫ, ਆਈ ਫੀਲ ਹੈਪੀ, ਆਈ ਫੀਲ ਸਟਰੈਸਡ, ਆਈ ਫੀਲ ਡਿਪਰੈਸਡ, ਲਫ਼ਜ਼ ਆਉਂਦਾ। ਉਹ ਲਫ਼ਜ਼ ਤੋਂ ਇਲਾਵਾ ਅੰਦਰ ਇੱਕ ਸੈਂਸੇਸ਼ਨ ਆ, ਇੱਕ ਐਕਸਪੀਰੀਅੰਸ ਆ, ਤੁਸੀਂ ਹੁਣ ਉਹਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ ਕਿ ਐਕਚੁਅਲੀ ਹਾਊ ਡਜ਼ ਇਟ ਫੀਲ ਟੂ ਬੀ ਮੀ? ਉੱਥੇ 5 ਸੈਕਿੰਡ ਲਵੋ ਹੁਣ। ਜੋ ਵੀ ਇਹ ਫੀਲਿੰਗ ਸੀ, ਜੋ ਵੀ ਇਹ ਤੁਹਾਡਾ ਐਕਸਪੀਰੀਅੰਸ ਸੀ, that is your mental health state in this moment. ਇਹ ਮਾਨਸਿਕ ਸਿਹਤ ਆ, ਇਹ ਤਾਂ ਕਿਤੇ ਜਾ ਨਹੀਂ ਰਹੀ, ਇਹ ਤਾਂ ਨਾਲ ਹੀ ਚੱਲਦੀ ਸਾਡੇ। ਸੋ ਇਨ ਐਕਚੁਅਲਿਟੀ ਜੇ ਮੈਨਸ ਦੀ ਮੈਂਟਲ ਹੈਲਥ ਬਾਰੇ ਆਪਾਂ ਗੱਲ ਕਰਨੀ ਆ, ਹਾਊ ਟੂ ਕ੍ਰੀਏਟ ਮੋਰ ਕੰਫਰਟ,
ਪਹਿਲਾਂ ਸਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਮੈਂਟਲ ਹੈਲਥ ਹੈ ਕੀ। ਲੇਡੀ, ਮੈਨ, ਯੰਗ ਗਰਲ, ਬॉय, doesn't matter. In between doesn't matter. Human beings matter. Human beings. As a human being, ਪਹਿਲਾਂ ਆਪਣੇ ਆਪ 'ਚ ਸਮਝੋ ਕਿ ਮੈਂਟਲ ਹੈਲਥ ਹੈ ਕੀ, ਤਾਂ ਮੇਰਾ ਉਸ ਚੀਜ਼ ਨਾਲ ਕੀ ਰਿਸ਼ਤਾ। ਫਿਰ ਹੀ ਆਪਾਂ ਆਲੇ ਦੁਆਲੇ ਜਿਹਨਾਂ ਨੂੰ ਸਟਰਗਲ ਕਰ ਰਹੇ ਉਹਨਾਂ ਨਾਲ ਆਪਾਂ ਫਿਰ ਗੱਲ ਕਰ ਸਕਦੇ ਹਾਂ। Until then, how do we know? ਸੋ ਬੰਦੇ ਵਾਲੇ ਆਪਾਂ ਕਿੱਦਾਂ ਕੰਫਰਟੇਬਲ ਬਣਾਉਣਾ ਜਦੋਂ ਸਾਨੂੰ ਆਪਣੀ ਮਾਨਸਿਕ ਸਿਹਤ ਬਾਰੇ ਪਤਾ ਹੀ ਨਹੀਂ ਹੈ। ਆਪਾਂ ਤਾਂ ਉਸ ਲਫ਼ਜ਼ਾਂ ਦੇ ਨਾਲ ਜੁੜੇ ਹੋਏ ਹਾਂ, ਐਂਗਜ਼ਾਇਟੀ, ਡਿਪਰੈਸ਼ਨ, ਸਕਿਜ਼ੋਫਰੇਨੀਆ, ਬਾਈਪੋਲਰ, ਉਸ ਚੀਜ਼ਾਂ ਨੂੰ ਬੈਠ ਕੇ ਸਮਝਿਆ ਕਿ ਉਹ ਮੈਂਟਲ ਹੈਲਥ ਆ। No, ਉਹ ਮੈਂਟਲ ਹੈਲਥ ਬਿਮਾਰੀਆਂ ਆ। Yeah, those are illnesses. Those are illnesses. We have to talk about mental health wellness. Exactly. What is mental health? Mental health ਜਿਹੜੀ ਉਹ ਚੀਜ਼ ਤੁਸੀਂ ਜੇ ਕੀਤਾ, ਐਕਸਪੀਰੀਅੰਸ ਕੀਤਾ, that is your mental health. ਉਹ ਜਿਹੜਾ ਅੰਦਰੋਂ ਸਟੇਟ ਸੀ, ਉਹ ਐਕਸਪੀਰੀਅੰਸ ਸੀ, ਉੱਥੋਂ ਹੀ ਤੁਹਾਡੀਆਂ ਸੋਚਾਂ ਆਉਂਦੀਆਂ, ਉੱਥੋਂ ਹੀ ਤੁਹਾਡੇ ਫੀਲਿੰਗਸ ਆਉਂਦੇ ਆ, ਉੱਥੋਂ ਹੀ ਤੁਹਾਡੇ ਐਕਸ਼ਨ ਆਉਣੇ ਆ। ਉਹ ਅੰਦਰ ਇੱਕ ਇੰਪਲਸ ਆ। ਐਵਰੀ ਮੋਮੈਂਟ ਟੂ ਮੋਮੈਂਟ ਇੱਕ ਸੋਚ ਨਾ ਬਦਲ ਸਕਦਾ, ਇੱਕ ਐਕਸਪੀਰੀਅੰਸ ਨਾ ਬਦਲ ਸਕਦਾ। ਸੋ ਇਫ ਵੀ ਆਰ ਟਾਕਿੰਗ ਅਬਾਊਟ ਮੈਨਸ ਮੈਂਟਲ ਹੈਲਥ, ਪਹਿਲਾਂ ਤੁਸੀਂ ਆਪਣੇ ਆਪ ਨੂੰ ਐਜੂਕੇਟ ਕਰੋ। ਤੁਹਾਡਾ ਆਪਣਾ ਕੀ ਰਿਸ਼ਤਾ ਆ ਮਾਨਸਿਕ ਸਿਹਤ ਨਾਲ, ਆਪਣੀ ਮਾਨਸਿਕ ਸਿਹਤ ਨਾਲ। ਐਂਡ ਦੈਨ ਸਭ ਤੋਂ ਇੰਪੋਰਟੈਂਟ ਚੀਜ਼ ਤਾਂ ਇਹ ਆ ਕਿ ਇਹ ਬਿਮਾਰੀ ਤਾਂ ਹੈ, ਮੈਂਟਲ ਹੈਲਥ ਦੀ ਬਿਮਾਰੀ ਤਾਂ ਹੁੰਦੀ ਹੈ, ਯੈਸ, ਪਰ ਜਿਹੜੇ ਬੰਦਿਆਂ 'ਤੇ ਆਪਾਂ ਇੰਨਾ ਪ੍ਰੈਸ਼ਰ ਪਾ ਰਹੇ ਹਾਂ ਕਿ ਉਹਨਾਂ ਨੂੰ ਇੱਦਾਂ ਹੋਣਾ ਚਾਹੀਦਾ ਜਾਂ ਉੱਦਾਂ ਹੋਣਾ ਚਾਹੀਦਾ, ਦੇ ਆਰ ਹਿਊਮਨ ਬੀਇੰਗਸ। ਸੇਮ ਵਿਥ ਵੂਮੈਨ। ਆਪਾਂ ਬੰਦਿਆਂ ਨੂੰ ਵੀ ਤੇ ਲੇਡੀਜ਼ ਨੂੰ ਵੀ ਇੱਕ ਡੱਬੇ 'ਚ ਪਾ ਕੇ, ਦੋ ਡੱਬਿਆਂ 'ਚ ਪਾ ਕੇ ਰੱਖਿਆ ਕਿ ਜੇ ਤੂੰ ਲੇਡੀ ਤਾਂ ਇੱਦਾਂ ਬਣਨਾ, ਜੇ ਤੁਸੀਂ ਬੰਦੇ ਤਾਂ ਤੁਹਾਨੂੰ ਇੱਦਾਂ ਬਣਨਾ ਪੈਣਾ। ਪਰ ਨੋ ਸਪੈਕਟਰਮ ਆ। ਇਨ ਬਿਟਵੀਨ ਵੇਅਰ ਐਵਰੀਥਿੰਗ। ਹੁਣ ਆਪਾਂ ਵੀ ਜਸਪ੍ਰੀਤ ਆਫਿਸ 'ਚ ਬੈਠੇ ਹਾਂ। 100 ਸਾਲ ਪਹਿਲਾਂ ਵੀ ਵਰਨਟ ਬੀ ਸਿਟਿੰਗ ਇਨ ਐਨ ਆਫਿਸ। That's so true. Yeah. ਐਂਡ ਸੇਮ ਫॉर ਮੈਨ। ਜੇ ਆਪਾਂ ਅੱਜ ਕਹਿ ਰਹੇ ਜਾਂ ਕੱਲ੍ਹ ਕਹਿ ਰਹੇ ਸੀ ਕਿ ਬੰਦਿਆਂ ਨੂੰ ਆਪਣੇ ਇਮੋਸ਼ਨਸ ਬਾਰੇ ਨਹੀਂ ਗੱਲ ਕਰਨੀ ਚਾਹੀਦੀ, 100 ਸਾਲ 100 years from now ਉਹ ਵੀ ਬਦਲ ਜਾਣਾ। ਪਰ ਆਪਾਂ ਅੱਜ ਜੇ ਸ਼ੁਰੂ ਕਰੀਏ, ਜਿਹੜੇ ਸਾਡੇ ਬੱਚੇ ਆ, ਔਰ ਹਸਬੈਂਡਸ, ਔਰ ਬ੍ਰਦਰਸ, ਔਰ ਫਾਦਰਸ, ਚੇਂਜ ਹੋ ਸਕਦਾ। ਪਰ ਮਾਨਸਿਕ ਸਿਹਤ ਨੂੰ ਬਸ ਤੁਸੀਂ ਸਿਹਤ ਮੰਨ ਲਓ। ਤਾਂ ਜਦ ਤੁਸੀਂ ਸੱਚੀ ਕਿਸੇ ਨੂੰ ਪੁੱਛੋਗੇ ਕਿ ਅੱਜ ਤੇਰਾ ਦਿਨ ਕਿੱਦਾਂ ਸੀ, ਔਰ ਹਾਊ ਆਰ ਯੂ ਟੁਡੇ, 2 ਮਿੰਟ ਲਈ ਤਿਆਰ ਤਾਂ ਹੋ ਜਾਓ ਕਿ ਤੁਸੀਂ ਗੱਲ ਵੀ ਸੁਣਨੀ ਆ। ਮੇਕਸ ਅ ਡਿਫਰੈਂਸ। ਅੱਛਾ ਰਮਨ, ਗੱਲਬਾਤ ਨੂੰ ਨਾ ਮੈਂ ਐਂਡ ਕਰਨਾ ਵਾ। ਹਾਂਜੀ। ਇੱਕ ਤੁਹਾਨੂੰ ਕੁਝ ਸੁਣਾ ਕੇ, ਹੈ ਨਾ। ਹਾਂਜੀ। ਕਦੇ ਬੈਠ ਕੇ ਕਰ ਲਿਆ ਕਰੋ ਮੁੰਡਿਆਂ ਦੇ ਵੀ ਰੋਣ ਦੀਆਂ ਗੱਲਾਂ। ਚੰਨ ਤਾਰੇ ਫੜ ਫੜ ਕੇ ਵੇਖਦੇ ਹੋ, ਨੈਣ ਕੁਆਰੇ ਪੜ ਪੜ ਕੇ ਵੇਖਦੇ ਹੋ, ਬਸ ਭੁੱਲ ਜਾਂਦੇ ਹੋ ਖਾਰੇ ਹੰਝੂ ਢੋਣ ਦੀਆਂ ਗੱਲਾਂ। ਕਦੇ ਬੈਠ ਕੇ ਕਰ ਲਿਆ ਕਰੋ ਮੁੰਡਿਆਂ ਦੇ ਵੀ ਰੋਣ ਦੀਆਂ ਗੱਲਾਂ। ਫਿਕਰਾਂ ਜਵਾਨੀਆਂ ਦੇ ਨਾਲ ਲੜ ਕੇ ਬੈਠੀਆਂ ਨੇ, ਜ਼ਿੰਮੇਵਾਰੀਆਂ ਸਾਊ ਪੁੱਤਾਂ ਦੇ ਮੋਢੇ ਚੜ੍ਹ ਕੇ ਬੈਠੀਆਂ ਨੇ, ਨਾਲ ਲੁਕ ਬੈਠੀਆਂ ਅੱਲੇ ਜਿਹੇ ਫੱਟ ਲਕਾਉਣ ਦੀਆਂ ਗੱਲਾਂ। ਕਦੇ ਬੈਠ ਕੇ ਕਰ ਲਿਆ ਕਰੋ ਮੁੰਡਿਆਂ ਦੇ ਵੀ ਰੋਣ ਦੀਆਂ ਗੱਲਾਂ। ਧੁੰਦਲੇ ਸ਼ੀਸ਼ੇ ਮਜਬੂਰੀਆਂ ਨੇ ਕਿੰਨੇ ਇਸ਼ਕ ਖੋਹ ਲਏ ਨੇ, ਬੰਦ ਦਰਵਾਜ਼ਿਆਂ ਨੇ ਖੌਰੇ ਕਿੰਨੇ ਹੌਕੇ ਲਕੋ ਲਏ ਨੇ, ਲੁਕ ਗਈਆਂ ਨੇ ਹੱਸਦੇ ਚਿਹਰੇ ਵਿੱਚ ਦਰਦ ਪਰੋਣ ਦੀਆਂ ਗੱਲਾਂ। ਕਦੇ ਬੈਠ ਕੇ ਕਰ ਲਿਆ ਕਰੋ ਮੁੰਡਿਆਂ ਦੇ ਵੀ ਰੋਣ ਦੀਆਂ ਗੱਲਾਂ। ਲੇਖਾਂ ਦੇ ਘੇਰੇ ਨੇ ਘੇਰੇ ਇੱਥੇ ਸਾਰੇ ਦੇ ਸਾਰੇ ਨੇ, ਕਈ ਕਿਰਸਾਂ ਨੇ ਬਾਹੋਂ ਫੜ ਲਏ, ਕਈ ਜ਼ੁਲਫਾਂ ਨੇ ਮਾਰੇ ਨੇ, ਸੌਣ ਤੋਂ ਪਹਿਲਾਂ ਨਾਲ ਸਰਾਣੇ ਭੁੱਲਿਆਂ ਨੂੰ ਛੋਹਣ ਦੀਆਂ ਗੱਲਾਂ। ਕਦੇ ਬੈਠ ਕੇ ਕਰ ਲਿਆ ਕਰੋ ਮੁੰਡਿਆਂ ਦੇ ਵੀ ਰੋਣ ਦੀਆਂ ਗੱਲਾਂ। Raman, I'm glad we talked about this. Yeah. Always a pleasure to have you. Thank you so much. Thank you so much for having me.